ਹਰਿਆਣੀ ਦੀ ਦੇਗ ਹੋਣੀ, ਮੈਂ ਗੱਡੀ ਵਾਲੇ ਨੂੰ ਆਖਿਆ ਯਾਰ ਦੱਬ ਕੇ ਰੱਖ ਅੱਜ ਮੁਹੱਲੇ ਪਰ ਹਰਿਆਣੀ ਦੀ ਦੇਗ ਹੋਣੀ। ਇਸ ਤੋਂ ਪਹਿਲਾਂ ਕਿ ਕੋਈ ਦੇਗ ਹੋਰ ਖਾ ਲਏ ਅਸੀਂ ਫਟਾਫਟ, ਮੈਂ ਗੱਡੀ ਵਾਲੇ ਨੂੰ ਕਿਹਾ ਯਾਰ ਤੂੰ ਜਿੰਨੀ ਸਪੀਡ ਮਾਰ ਸਕਣਾ ਸਪੀਡ ਮਾਰ ਤਾਂ ਕਿ ਬਿਰਿਆਨੀ ਵਾਲੀ ਦੇਗ ਕੋਲ ਪਹੁੰਚਿਆ ਜਾ ਸਕੇ। ਜਦੋਂ ਮੈਂ ਮੁਹੱਲੇ ਪਹੁੰਚਿਆ ਤਾਂ ਮੈਂ ਅੱਗੇ ਕੀ ਵੇਖਣਾ, ਹੋਏ ਹੋਏ ਹੋਏ, ਅੱਜ ਬੱਚਿਆਂ ਨੂੰ ਪਤਾ ਲੱਗ ਗਿਆ ਮੁਹੱਲੇ ਦੇਗ ਹੋਣੀ, ਤਾਂ ਉਹਨਾਂ ਪਲੇਟਾਂ ਕੋਲੀਆਂ ਜੋ ਜੋ ਉਹਨਾਂ ਦੇ ਹੱਥਾਂ ਚੀਜ਼ ਆਈ ਉਹਨਾਂ ਲੈ ਕੇ ਆ ਗਏ। ਬਾ ਮੈਂ ਇੱਥੇ ਰਸ਼ ਪਾ ਲਿਆ, ਬਾਅਦ 'ਚ ਪਤਾ ਲੱਗੇ ਇੰਜ ਬੰਨੀ ਸੀ ਜਿਵੇਂ ਖੋਲਣੀ ਨਹੀਂ। ਖੈਰ ਅੱਲਾ ਅੱਲਾ ਕਰਕੇ ਦੇਖ ਉਹਨਾਂ ਨੇ ਖੋਲ੍ਹੀ, ਇੰਨੀ ਦੇਰ ਨੂੰ ਹੋਰ ਜਾਣਿਆਂ ਦਾ ਰਸ਼ ਹੋ ਗਿਆ, ਜਾਣਿਆਂ ਨੇ ਆਪਣਾ ਸਾਜ਼ੋ ਸਮਾਨ ਆਪਣੇ ਘਰਾਂ ਤੋਂ, ਪਹਿਲਾਂ ਇੱਕ ਘਰ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਜਾਣੇ ਮਾਸ਼ਾਅੱਲਾ ਸਭ ਆਪਣੀਆਂ ਆਪਣੀਆਂ ਪਲੇਟਾਂ ਲੈ ਕੇ ਪਹੁੰਚ ਗਏ ਸਨ। ਜਾਣਿਆਂ ਦੀ ਕਸੀਰਤ ਦਾ ਤੁਸੀਂ ਵੇਖ ਸਕਦੇ, ਸਿਆਣਾ ਇਹਨਾਂ ਦੇ ਵਿੱਚ ਇੱਕ ਵੀ ਨਹੀਂ ਸੀ। ਜਾਣਿਆਂ ਨੇ ਕਿਹਾ ਜੀ ਅੱਜ ਤਾਂ ਸਾਡੀਆਂ ਮੌਜਾਂ ਹੋ ਗਈਆਂ, ਪਲੇਟਾਂ ਪਰਾਤਾਂ ਜੋ ਜੋ ਉਹਨਾਂ ਦੇ ਹੱਥਾਂ 'ਚ ਆਇਆ ਵੇਖੋ, ਵੱਡੇ ਵੱਡੇ ਟੱਪ ਹੈ, ਬੱਚੀ ਨੇ ਆਪਣੇ ਜਿਹੜਾ ਟੱਪ ਚੁੱਕਿਆ ਇਹਨਾਂ ਲੈ ਕੇ ਨਾ ਲੈਣਾ ਚਾਹੇਗਾ, ਛੋਟੇ ਵੱਡੇ ਬੱਚੇ ਜਿੰਨੇ ਵੀ ਬੱਚੇ ਸਨ ਸਾਰੇ ਲੈ ਕੇ ਆ ਗਏ। ਧਮਾਲਾਂ ਪਾਈ ਜਾਣਾ ਵੇਖੋ, ਇੱਕ ਵੱਡਾ ਬੱਚਾ ਉੱਥੇ ਲੈ ਕੇ ਦੇਖ ਉੱਥੋਂ ਲਾਹੀ ਰਕਸ਼ੇ 'ਚ ਚੁੱਕੀ ਅਤੇ ਦਰਬਾਰ ਦੀ ਤਰਫ ਰਵਾਂ ਦਾਵਾਂ ਹੋ ਗਏ। ਬੱਚਿਆਂ ਨੂੰ ਬੱਚੇ ਵੀ ਉਹਨਾਂ ਦੇ ਪਿੱਛੇ ਪਿੱਛੇ, ਬੱਚੇ ਕਸੀਰ ਤਦਾਦ 'ਚ ਮੌਜੂਦ ਸਨ। ਖੈਰ ਦਰਬਾਰ ਦੇ ਕੋਲ ਪਹੁੰਚਣ ਤੋਂ ਪਹਿਲਾਂ ਬੱਚਿਆਂ ਦੀ ਤਦਾਦ ਡਬਲ ਹੋ ਗਈ। ਸਿਆਣਾ ਬੰਦਾ ਕੋਈ ਨਜ਼ਰ ਨਹੀਂ ਸੀ ਆ ਰਿਹਾ, ਸਿਆਣਾ ਦੇ ਵਿੱਚੋਂ ਇੱਕ ਮੈਂ ਹੀ ਸਾਂ। ਮੈਂ ਕਿਹਾ ਚਲੋ ਮੇਰੇ ਨਾਲ ਵੀ ਕੋਈ ਰਲ ਜਾਏਗਾ, ਚਲੋ ਮੈਂ ਵੀ ਉਹਦੇ ਨਾਲ ਬਹਿ ਕੇ ਕੋਈ ਚੋਲ ਛੋਲ ਖਾ ਲਾਂਗਾ, ਕਿਉਂਕਿ ਬੱਚਿਆਂ ਦੀ ਪਲੇਟ ਸੀ। ਇਹ ਇੱਕ ਸਿਆਣਾ ਬੰਦਾ ਸਾਨੂੰ ਨਜ਼ਰ ਆਇਆ ਦੇਗ ਦੇ ਕੋਲ, ਮੈਂ ਕਿਹਾ ਚਲੋ ਇੱਕ ਬੰਦਾ ਤਾਂ ਲੱਭਾ ਸਾਡਾ ਜੋਟੀਵਾਲ। ਖੈਰ ਉੱਥੇ ਦੇਗ ਨੂੰ ਰੱਖਿਆ ਗਿਆ ਸੀ ਦਰਬਾਰ ਦੇ ਅੰਦਰ, ਵੇਖੋ ਜੀ ਤੁਹਾਨੂੰ ਦਰਬਾਰ ਦਾ ਵੀ ਨਜ਼ਾਰਾ ਕਰਾਉਂਦੇ ਹਾਂ। ਖੈਰ ਉੱਥੇ ਦੇਗ ਖੋਲ੍ਹੀ, ਦੇਗ ਖੁੱਲ੍ਹਣ ਤੋਂ ਪਹਿਲਾਂ ਉੱਥੇ ਆਵਾਮ ਦਾ ਜੰਮੇ ਗਫੀਰ ਆ ਗਿਆ ਸੀ, ਬੜੀ ਦਿਲ 'ਚ ਖੁਆਇ ਸੀ ਬਿਰਿਆਨੀ ਸੀ। ਜਦੋਂ ਪਲੇਟ ਖੋਲ੍ਹੀ ਤਾਂ ਵਿੱਚ ਚਨਿਆਂ ਵਾਲੇ ਚੌਲ, ਮੈਂ ਕਿਹਾ ਚਲੋ ਕੋਈ ਨਹੀਂ, ਫਿਰ ਸਾਡੇ ਘਰ ਦੇ ਕੋਲ ਸੀ ਆਉਣ ਦਵੋ। ਅਸੀਂ ਫਿਰ ਉੱਥੇ ਬੱਚਿਆਂ ਨੂੰ ਇਹਨੂੰ ਵੀ ਦੇ, ਬੱਚਿਆਂ ਨੂੰ ਅੱਗੇ ਪਲੇਟ, ਇਹਨੂੰ ਵੀ ਦੇਈਂ, ਨਾਲ ਮੈਨੂੰ ਵੀ ਦੇਈਂ। ਵੇਖੋ ਇੱਕ ਬੀਬੀ ਨੇ ਘਰੋਂ ਪਤੀਲਾ ਲੱਭਾ, ਉਹਨੇ ਪਤੀਲਾ ਚੁੱਕ ਲਿਆਉਂਦਾ, ਉਹਨੇ ਕਿਹਾ ਚਲੋ ਮੈਨੂੰ ਮੇਰਾ ਸੈਦ 'ਚ ਪਾ ਦਿਉ। ਬੱਚਿਆਂ ਦੀ ਤਦਾਦ ਵਧੀ ਜਾ ਰਹੀ ਸੀ, ਚੋਲ ਘਟੀ ਜਾ ਰਹੇ ਸਨ। ਮਾਸ਼ਾਅੱਲਾ ਘਰ ਦੇ ਚਾਰ ਚਾਰ ਜੀ ਸਨ, ਸਭ ਆਪਣੇ ਆਪਣੇ ਲਹਿਦਾ ਲਹਿਦਾ ਪਲੇਟ ਲੈ ਕੇ ਆਏ ਸਨ। ਖੈਰ ਕਿਸੇ ਆਂਟੀ ਨੇ ਕੋਈ ਪਰਾਤ ਲਿਆਂਦੀ, ਕਿਸੇ ਨੇ ਕੋਈ ਡੂੰਘਾ ਲਿਆਂਦਾ, ਕਿਸੇ ਨੇ ਪਤੀਲਾ ਲਿਆਂਦਾ, ਜੋ ਜੋ ਜਿਹਦੇ ਜਿਹਦੇ ਹੱਥ ਲੱਗਿਆ ਉਹਨਾਂ ਆਪਣਾ ਚੁੱਕਿਆ ਅਤੇ ਆਪਣਾ ਫਰਜ਼ ਅਦਾ ਕਰਨ ਵਾਸਤੇ ਤਾਂ ਪਹੁੰਚ ਗਏ ਨੇ। ਚੋਲ ਵੰਡਣ ਵਾਲਾ ਭਾਈ ਕਹਿੰਦਾ ਭਾਈ ਮਾਫ਼ੀ ਦੇ ਦਿਉ, ਬਸ ਕਰੋ ਚੋਲ ਮੁੱਕ ਗਏ ਨੇ, ਬੱਚੇ ਅਜੇ ਨਹੀਂ ਸਨ ਮੁੱਕੇ, ਲੇਕਿਨ ਚੋਲਾਂ ਦੇ ਬਿਲਕੁਲ ਐਂਡ ਹੋ ਗਿਆ ਸੀ।